ਸਪਰਿੱਟੇ ਸੀ ਕਰਨ ਲੱਗਾ ਸਾਫ। ਤੇ ਉਸ ਤੋਂ ਬਾਅਦ ਕੋਇਲ ਸਾਫ ਕਰਨੀ ਹੈ। ਠੀਕ ਹੈ ਜੀ, ਗੰਦਾ ਬਹੁਤ ਡਸਟਿੰਗ ਲਓ ਜੀ, ਕਰਤਾ ਕਲੀਨ। ਫਿਰ ਕੋਠੀ 'ਤੇ ਆ ਕੇ ਕੋਠੀ ਦੇ ਉੱਪਰ ਬੋਲਟ ਹੱਥ ਲੱਗਾ ਸਾਹਮਣੇ। ਉਸ ਤੋਂ ਬਾਅਦ ਟਾਚੀ ਤੋਂ ਬਾਅਦ ਕਰਤਾ ਕਲੀਨ। ਲਓ ਜੀ, ਬਹੁਤ ਡਸਟਿੰਗ ਭਰਿਆ ਪਿਆ ਮਿੱਟੀ ਨਾਲ, ਕਲੀਨ ਕਰਤਾ।